मौसम हो आवे बेईमान। बिस्मिल्लाहिर्रहमानिर्रहीम, अस्सलाम वालेकुम। मैं हूं इकबाल और आप देख रहे हैं मेरा यूट्यूब चैनल आई क्यू रिएक्शन टीवी। मेरे प्यारे प्यारे सोने सोने मित्रों, एक्टर हमेशा, फनकार हमेशा, कलाकार हमेशा कलाकार ही होता है। मेरे प्यारे दोस्तों, एक ऐसे ही एक बहुत ही प्यारे खूबसूरत आपको मैं एक एक्टर से मिलाने जा रहा हूँ, जिन्होंने अपनी जिंदगी के जो शुरू के दिन थे बहुत ही गुर्बत में देखे हैं। उन्होंने शादियों में पंड का काम भी किया है, मरासियों का काम भी किया है। अभी करते करते वो स्टेज पर आए, वहाँ उन्होंने अपना नाम पैदा किया और वो एक बहुत ही प्यारे मशहूर एक एक्टर के शिगर्दी बन चुके थे, जिनका नाम था अलबेला साहब। और ये हैं सलीम अलबेला साहब। ये देखिए, सलीम अलबेला साहब बहुत ही प्यारे फनकार हैं, बहुत, जैसे कि आप सारी दुनिया जानती है। और माशाल्लाह अल्लाह ताला इन्हें और तरक्कियाँ दे और अल्लाह ताला इनकी हिफाजत करे, बहुत खुशियाँ दी इनको दे। इनके क्लिप मैंने देखा था, मुझे बहुत ही शानदार लगा था। मैं सोचा कि मैं अपने नाज़रीन को भी वो क्लिप दिखा दूँ कि क्या ही खूबसूरत अंदाज से इन्होंने ख्वाजा सरा की एक्टिंग की है, तबाही भी की है। चले वक्त ज़ाय नहीं करते और इनकी हम आपको एक्टिंग दिखाते हैं, और उसके साथ साथ आप मेरे चैनल को सब्सक्राइब कर लें ताकि अच्छी अच्छी और वीडियोस ऐसी आपको मैं दिखाता रहूँ जिसे आप थोड़ा सा इंजॉय कर सके मेरे साथ। चल चलते हैं, ये देखिए जनाब, ये मैं ते मेरा दिल भर जानी, बुलियां ते प्यार कहानी, सामा च आया ए तूफान, मौसम होया वे बेईमान। तड़क दिन ये पिछे ढोल काला नहीं है कहने, तो मैं तुम्हें दस पता दे दी। असि तो अपने मुल्क बनाने का भी सोच लिया है। अच्छा जी, वो कितने? अफगानिस्तान। हाँ, इधर नखलस्तान। अच्छा। वो सेंटर च जगह खाली है। अच्छा। असि उत्थे बनाने लगे हैं जनानस्तान। जिंदगी का पता ही नहीं लग्या, गुजर गई सड़कां ते, मौत दे खूहां ते, मेलियां ते। पैदायशी तौर पर इस तरह हो तुसी? ते होर मेरे च मोटरसाइकिल वजी सी, मैं पैदायशी इंज आ। तुहानू सब तो पहले कदों पता लगा सी कि तुसी ख्वाजा सरा दे? जदों मेरे वालद साहब ने पहली बार मैनूं जुत्ती मारी है ना, ते मैं कहा हाय मैं मर गई। मेरे प्यो ने कहा मर गई? उन्होंने मैनूं होर कुटिया। असल च ना मैं औरतां वाले काम बहुत करदी सां, कढ़ाई लिखाई, घर च आटा भी गुन लेनी सा, हांडी भी पका लैनी, भैणां दे कपड़े लका लेने, उन्हां दा मेकअप सारा लका लेना मैं। वो मैनूं अंदरों अहसास होया कि मैनूं हो की रहा है। तो फिर तुहानू घरदिआं ने तसलीम किया या घरों कढ दिता या तुसीं आप घरों चले गए? नहीं, घरदिआं ने की कढ़ना वा, असल दे विच ना महल्ले दे विच मैनूं सारे छेड़दे हुंदे सन। जे मेरे माँ प्यो ने मैनूं स्कूल भेजिआ ते उत्थे मैनूं सारे खुसरा खुसरा कुखा जसरा कहिंदा सी। अच्छा जी। जे मैं क्लास च खलोणा वी ते मास्टर ने कह देणा वे खुसरिआ तूं ते बहि जा। मैं फिर सोच लिया कि मैं ख्वाजा सरा वां। ਇਹ ਹੱਥ 'ਚ ਤੁਸੀਂ ਕੀ ਫੜਿਆ ਜੀ? ਇਹ ਮੈਂ ਪੈਸੇ ਫੜੇ ਨੇ, ਇਹ ਟੂਣਾ ਹੁੰਦਾ ਹੈ। ਅੱਛਾ ਜੀ। ਹਾਂਜੀ, ਸਵੇਰੇ ਸਵੇਰੇ ਜਾ ਕੇ ਨਾ ਜਿਸ ਤਰ੍ਹਾਂ ਗਾ ਕੇ, ਇਹ ਮੈਂ ਘਰੋਂ ਹੀ ਲਾ ਕੇ ਜਾਂਦੀ ਹਾਂ। ਫਿਰ ਇਹਦੇ ਪੈਸੇ ਨੂੰ ਪੈਸਾ ਖਿੱਚਦਾ ਹੈ ਨਾ। ਅੱਛਾ ਜੀ। ਫਿਰ ਇਹਦੇ ਨਾਲ ਬੜਾ ਪੈਸਾ ਹੁੰਦਾ। ਅੱਛਾ, ਇਹ ਦੱਸੋ ਕਿ ਇਹਨੂੰ ਤੁਸੀਂ ਆਪਣੀ ਜ਼ੁਬਾਨ 'ਚ ਕੀ ਕਹਿੰਦੇ ਹੋ? ਇਹ ਸਾਡੀ ਆਪਣੀ ਜ਼ੁਬਾਨ ਨਹੀਂ ਹੁੰਦੀ, ਸਾਡੀ ਕਲਾਮ ਹੁੰਦੀ ਹੈ। ਅੱਛਾ ਜੀ, ਉਹਦੇ 'ਚ ਕੀ ਕਹਿੰਦੇ ਇਹਨੂੰ ਆਪਣੀ ਕਲਾਮ 'ਚ? ਇਹਨੂੰ ਮੈਂ ਕਹਿੰਦੀ ਹਾਂ ਦਸੌਲਾ, ਦਸਾਂ ਵਾਲਾ ਨੋਟ ਹੈ ਨਾ, ਦਸੌਲਾ। ਅਤੇ 100 ਰੁਪਏ ਨੂੰ ਕੀ ਕਹਿੰਦੇ? ਵੜਵੀ। 1000 ਰੁਪਏ ਨੂੰ ਕੀ ਕਹਿੰਦੇ? 1000 ਨੂੰ ਅਸੀਂ ਕਹਿੰਦੀ ਹੈ ਕਾਟਕਾ, ਜੇ ਕੋਈ 500 ਦੇਵੇ ਤਾਂ ਅੱਧਾ ਕਾਟਕਾ। ਅੱਛਾ, ਇਹ ਤੁਹਾਡੀ ਕਲਾਮ ਆਪਣੀ ਹੈ ਸਾਰੀ, ਆਪਸ ਤੁਸੀਂ ਉਸ ਕਲਾਮ 'ਚ ਗੱਲ ਕਰਦੇ ਹੋ, ਕਿੱਥੋਂ ਸਿੱਖਦੇ ਹੋ? ਆਹ ਜਦੋਂ ਤੁਸੀਂ ਸਾਨੂੰ ਤੀਸਰੀ ਦੁਨੀਆ ਕਹਿੰਦੇ ਹੋ, ਇਹ ਸਾਡੀ ਆਪਣੀ ਕਲਾਮ ਹੈ, ਅਸੀਂ ਤਾਂ ਆਪਣੇ ਮੁਲਕ ਬਣਾਉਣ ਦਾ ਵੀ ਸੋਚ ਲਿਆ ਹੈ। ਅੱਛਾ ਜੀ, ਉਹ ਕਿੱਥੇ? ਅਫਗਾਨਿਸਤਾਨ। ਹਾਂ, ਅਤੇ ਇੱਧਰ ਨਖਲਸਤਾਨ, ਉਹਦੇ ਸੈਂਟਰ 'ਚ ਜਗ੍ਹਾ ਖਾਲੀ ਹੈ, ਅਸੀਂ ਉੱਥੇ ਬਣਾਉਣ ਲੱਗੇ ਹਾਂ ਜਨਾਨਿਸਤਾਨ। ਉੱਥੇ ਸਾਡਾ ਆਪਣਾ ਰੇਡੀਓ ਹੋਏਗਾ, ਆਪਣਾ ਚੈਨਲ ਹੋਏਗਾ ਟੀਵੀ 'ਤੇ, ਅਸੀਂ ਖਬਰਾਂ ਵੀ ਆਪਣੇ ਕਲਾਮ 'ਚ ਪੜਾਂਗੀਆਂ। ਜਿਹੜਾ ਤੁਹਾਡਾ ਆਪਣਾ ਕਲਾਮ ਹੈ, ਇਹ ਅਜੀਬੋ ਗਰੀਬ ਨਹੀਂ ਅੱਜ ਕੱਲ੍ਹ ਬੁਲਾ ਰਹੇ ਤੁਹਾਨੂੰ? ਵਿਆਹਾਂ ਸ਼ਾਦੀਆਂ 'ਤੇ ਵੀ ਕਿਹੜਾ ਕੰਮ ਰਹਿ ਗਿਆ, ਉੱਥੇ ਸਾਰਿਆਂ ਨੇ ਸ਼ਰਾਬ ਪੀਤੀ ਹੁੰਦੀ, ਕੋਈ ਫਾਇਰਿੰਗ ਠਾ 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 ਕਰਨ ਦਿਆ ਹੁੰਦਾ। ਮਾਨਾ ਮੈਂ ਇੱਕ ਵਿਆਹ 'ਤੇ ਚਲੀ ਗਈ ਇੱਧਰ ਤਾਂਦਲਾ ਮੰਡੀ ਵਾਲੀ ਸਾਈਡ 'ਤੇ, ਉਹ ਮੁੰਡੇ ਦੇ ਤਾਏ ਨੇ ਕਿਤੇ ਸ਼ਰਾਬ ਪੀਤੀ ਸੀ, ਉਹ ਮੇਰੀ ਬਾਂਹ ਫੜ ਕੇ ਕਿ ਭੈਣਾ ਤੂੰ ਨਹੀਂ ਅੱਜ ਜਾਣਾ, ਭੈਣਾ ਤੂੰ ਨਹੀਂ ਜਾਣਾ, ਮੈਂ ਤੇਰੀ ਸ਼ਕਲ ਮੇਰੀ ਭੈਣ ਨਾਲ ਮਿਲਦੀ। ਬੜੀ ਮੁਸ਼ਕਲ ਮੈਂ ਉਹਦੇ ਕੋਲੋਂ ਬਾਂਹ ਛੜਾਈ ਆ। ਉਹਨੂੰ ਮੈਂ ਕਿਹਾ ਠਹਿਰ ਭਰਾਵਾ ਤੇਰੇ ਲਈ ਮੈਂ ਅਚਾਰ ਲੈ ਕੇ ਆਉਂਦੀ, ਮੈਂ ਕਿਹਾ ਨਿੰਬੂ ਲੱਭਿਆ, ਮੈਂ ਮੂੰਹ ਖੋਲਿਆ, ਉਹਨੇ ਮੈਂ ਵਿੱਚ ਨਿਚੋੜਿਆ। ਉਹਦੀ ਥੋੜ੍ਹੀ ਜਿਹੀ ਹੋਸ਼ ਆਈ ਉਹਨੂੰ, ਮੈਂ ਕਿਹਾ ਹੁਣ ਸੜਾ, ਕਹਿੰਦਾ ਉਹ ਖੁਸ ਰਿਹਾ ਤੂੰ ਦੌੜ ਜਾ ਇੱਥੋਂ। ਉੱਥੋਂ ਫਿਰ ਮੈਂ ਦੌੜੀ ਨਾਲ ਮੇਰੇ ਢੋਲਕ ਵਾਲਾ ਚਿਮਟੇ ਵਾਲਾ ਨਾਲ, ਉਹ ਰਸਤੇ 'ਚ ਗਿਆ ਤਾਂ ਹੋਰ ਮੁਸੀਬਤ ਪੈ ਗਈ। ਉਹ ਕੀ? ਅੱਗੇ ਡਾਕੂਆਂ ਨੇ ਸਾਨੂੰ ਡੱਕ ਲਿਆ। ਅੱਛਾ, ਉਹਨਾਂ ਨੇ ਗੰਨਾ ਕੱਢ ਲਿਆ, ਕਹਿੰਦੇ ਸਿੱਧੇ ਹੋ ਜਾਓ। ਮੈਂ ਕਿਹਾ ਸਾਡਾ ਮਾਂ ਪਿਓ ਸਾਨੂੰ ਕਹਿੰਦਾ ਰਿਹਾ ਸਿੱਧੇ ਹੋ ਜਾਓ, ਅਸੀਂ ਉਦੋਂ ਨਹੀਂ ਹੋਏ, ਹੁਣ ਸਿੱਧੇ ਹੋ ਜਾਈਏ। ਉਹਨਾਂ ਨੇ ਸਾਨੂੰ ਘੇਰਾ ਪਾ ਲਿਆ ਮੜਾਸੇ ਵਾਲੇ, ਉਹਨਾਂ ਨੇ ਇੱਕ ਡਾਕੂ ਦਾ ਤਾਂ ਉੱਥੇ ਹਾਸਾ ਹੀ ਨਾ ਬੰਦ ਹੋਵੇ। ਅੱਛਾ ਜੀ, ਉਹ ਕਿਉਂ? ਉਹ ਮੈਂ ਸੋਚਿਆ ਇਹ ਕਿਉਂ ਹੱਸਣ ਦਿਆ, ਬਾਅਦ 'ਚ ਮੈਨੂੰ ਪਤਾ ਲੱਗਾ ਮੇਰੀ ਵਿਗ ਤਾਂ ਉੱਥੇ ਵਿਆਹ 'ਚ ਕਿਸੇ ਨੇ ਲਾ ਲਈ ਸੀ, ਜਿੰਨੇ ਫੰਕਸ਼ਨ 'ਤੇ ਪੈਸੇ ਉਹਨਾਂ ਨੂੰ ਕੱਢ ਕੇ ਦੇਣੇ ਪੈਸੇ। ਅੱਛਾ, ਹਾਂ
ਉੱਥੋਂ ਉਹਨਾਂ ਨੇ ਸਾਨੂੰ ਚਪੇੜਾਂ ਮਾਰੀਆਂ ਉਹ ਕਿਉਂ ਡੇਢ ਘੰਟਾ ਦੇ ਨਚਾਉਂਦੇ ਰਹੇ ਉੱਥੇ ਮੈਂ ਕਿਹਾ ਤੁਹਾਨੂੰ ਮੇਰਾ ਇੰਨਾ ਡਾਂਸ ਪਸੰਦ ਆ ਗਿਆ ਕਹਿੰਦਾ ਨਹੀਂ ਜਿੰਨੀ ਦੇਰ ਤੂੰ ਸਹੀ ਨਾ ਕੀਤਾ ਤੈਨੂੰ ਜਾਣ ਨਹੀਂ ਦੇਣਾ ਸਾਰੇ ਪੈਸੇ ਖੋਲੇ ਉਹ ਤੇ ਅੱਲਾ ਦਾ ਸ਼ੁਕਰ ਆ ਮੈਂ ਠੀਪੇ ਲੁਕੋਏ ਸੀ ਮੈਂ ਕਿਹਾ ਜਾ ਕੇ ਗੁਰੂ ਨੂੰ ਦੇਣੇ ਆ ਗੁਰੂ ਤੰਬਾਕੂ ਮੰਗਾ ਲੈਂਦਾ ਅੱਛਾ ਉਹ ਸਮੁੰਦਰ ਜਾਣੇ ਕੋ ਖਰੇ ਪਕੜਾ ਧੀ ਸੀਗਾ ਉਹਨੇ ਇੰਜ ਕਰਕੇ ਮੇਰੇ ਜਿਸਮ ਨੂੰ ਲਾਇਆ ਸਾਰੇ ਠੀਪੇ ਉਹਨੂੰ ਲੱਗ ਗਏ ਉਹਨੇ ਮੈਨੂੰ ਫੇਰ ਮਾਰਿਆ ਕਹਿੰਦਾ ਸਾਡੇ ਨਾ ਦੋ ਨੰਬਰੀ ਉਹ ਤਾਂ ਫਿਰ ਦਿਨ ਦੇ ਚੜਾ ਨਾ ਪਿੱਛੋਂ ਕੋਈ ਵੈਗਨ ਆਈ ਆ ਪਹਿਲਾ ਟਾਈਮ ਜਦੋਂ ਨਿਕਲਿਆ ਠੀਕ ਹੈ ਸਾਡਾ ਟਾਈਮ ਤੇ ਉਹਨੀ ਦੇਰ ਨਿਕਲ ਗਿਆ ਸੀ ਜਦੋਂ ਅਸੀਂ ਘਰ ਪਹੁੰਚੀਆਂ ਦਿਨ ਦਾ ਚੜਾ ਹੋਇਆ ਅਸੀਂ ਗੁਰੂ ਸਾਨੂੰ ਡੀਕ ਡੀਕ ਕੇ ਸੌਂ ਗਿਆ ਗੁਰੂ ਨੂੰ ਮੈਂ ਡਰਦੀ ਠਾਵਾਂ ਨਾ ਕਿਉਂਕਿ ਗੁਰੂ ਦੀ ਅਸੀਂ ਬਹੁਤ ਇੱਜ਼ਤ ਕਰਨੀ ਆ ਠੀਕ ਹੈ ਉਹ ਤਾਂ ਫਿਰ ਅਚਾਨਕ ਨਾ ਗਲੀ 'ਚ ਕੁੱਤਾ ਭੌਂਕ ਕੇ ਤਾਂ ਗੁਰੂ ਉੱਠ ਪਿਆ ਕਹਿੰਦਾ ਕਹੋ ਨਾ ਮੈਂ ਕਿਹਾ ਮੈਂ ਹਾਂ ਕਹਿੰਦਾ ਹੁਣ ਕਿੱਥੋਂ ਆ ਗਈਆਂ ਜੀ ਇਸ ਵੇਲੇ ਤੁਸੀਂ ਫੰਕਸ਼ਨ ਕਰਕੇ ਕਿਹੜੇ ਵੇਲੇ ਦੀਆਂ ਟੁਰੀਆਂ ਜੇ ਸਾਰੀ ਦਾਸਤਾਨ ਉਹਨੂੰ ਸੁਣਾਈ ਉਹ ਮੰਨੇ ਹੀ ਨਾ ਅੱਛਾ ਕਹਿੰਦੀਆਂ ਤੁਸੀਂ ਝੂਠ ਬੋਲਦੀਆਂ ਪਿਛਲੀ ਵਾਰੀ ਵੀ ਤੁਸੀਂ ਫੰਕਸ਼ਨ ਦੇ ਪੈਸੇ ਇੰਜ ਇੱਧਰ ਉੱਧਰ ਕਰ ਗਈਆਂ ਸੀ ਉੱਥੇ ਫਿਰ ਗੁਰੂ ਨੇ ਮੇਰਾ ਠੀਕਰਾ ਤੋੜਿਆ ਠੀਕਰਾ ਤੋੜਨਾ ਕੀ ਹੁੰਦਾ ਹੈ ਠੀਕਰਾ ਤੋੜਨਾ ਇੰਜ ਹੁੰਦਾ ਵੇ ਵੀ ਉਸ ਇਲਾਕੇ 'ਚ ਫਿਰ ਉਸ ਖੁਸਰੇ ਦਾ ਕੋਈ ਤਾਲਕ ਨਹੀਂ ਨਾ ਉੱਥੇ ਉਹ ਮੰਗ ਸਕਦਾ ਨਾ ਨੱਚ ਸਕਦਾ ਨਾ ਉੱਥੇ ਰਹਿ ਸਕਦਾ ਜਦੋਂ ਮੇਰਾ ਠੀਕਰਾ ਤੋੜਿਆ ਮੈਂ ਦਿਲ ਬਰਦਾਸ਼ਤਾ ਹੋ ਗਈ ਮੇਰੇ ਹੰਝੂ ਆ ਗਏ ਜਿੱਦਾਂ ਔਰਤਾਂ ਨਹੀਂ ਕਹਿੰਦੀਆਂ ਮੈਂ ਕੱਪੜੇ ਪਾੜ ਕੇ ਥਾਣੇ ਚਲੀ ਜਾਣੀ ਹਾਂਜੀ ਉਹ ਮੈਂ ਕਿਹਾ ਡਾਕੂਆਂ ਦੇ ਮੈਂ ਪਰਚਾ ਕਰਾਉਣਾ ਠੀਕ ਹੈ ਮੈਂ ਕੱਪੜੇ ਪਾੜ ਕੇ ਥਾਣੇ ਚਲੀ ਗਈ ਅੱਛਾ ਅੱਗੋ ਥਾਣੇਦਾਰ ਸੀ ਉਹਨੇ ਮੇਰੇ 'ਤੇ ਪਰਚਾ ਦੇ ਦਿੱਤਾ ਉਹ ਕਾਹਦੇ ਲਈ ਕਹਿੰਦਾ ਤੁਹਾਡੇ ਕੱਪੜੇ ਪਾੜਨੇ ਬੰਦੇ ਆ ਤੁਸੀਂ ਹੁਣ ਇਹ ਦੱਸੋ ਕਿ ਤੁਸੀਂ ਇਸ ਮੁਆਸ਼ਰੇ ਨੂੰ ਕੁਛ ਕਹਿਣਾ ਚਾਹੁੰਦੇ ਹੋ ਅਸੀਂ ਇਸ ਮੁਆਸ਼ਰੇ ਵਾਸਤੇ ਖੁਸ਼ੀਆਂ ਵੰਡ ਰਹੇ ਹਾਂ ਲੋਕਾਂ ਦੀਆਂ ਖੁਸ਼ੀਆਂ ਜਾ ਕੇ ਉਹਨਾਂ ਦੀਆਂ ਖੁਸ਼ੀਆਂ ਨੂੰ ਦੁਬਾਲਾ ਕਰਨੇ ਆ ਔਰ ਉਸ ਤੋਂ ਬਾਅਦ ਅਸੀਂ ਇਸ਼ਾਰਿਆਂ ਦੇ ਖਲੋ ਕੇ ਮੰਗ ਲੈਣੀ ਹੈ ਇਹ ਕਿਹੜਾ ਅੱਜ ਦਾ ਖੁਸਰੇ ਮੰਗਣ ਦਾ ਨੇ ਸਦੀਆਂ ਤੋਂ ਆ ਖਾਜਾ ਸਰਾ ਦੀ ਕਿੰਨੀ ਇੱਜ਼ਤ ਹੁੰਦੀ ਹੈ ਅਕਬਰ ਬਾਦਸ਼ਾਹ ਦਰਬਾਰ 'ਚ ਦੇਖੋ ਕਿਹੜਾ ਕਿਹੜਾ ਖਾਜਾ ਸਰਾ ਹੋਇਆ ਬਾਦਸ਼ਾਹਾਂ ਦੀਆਂ ਜਿਹੜੀਆਂ ਸ਼ਹਜ਼ਾਦੀਆਂ ਹੁੰਦੀਆਂ ਸਨ ਉਹਨਾਂ ਦੇ ਖਾਸ ਜਿਹੜੇ ਹੁੰਦੇ ਸਨ ਨਾ ਮੁਲਾਜ਼ਮੀਨ ਇਹ ਖਾਜਾ ਸਰਾ ਹੁੰਦੇ ਸਨ ਅੱਛਾ ਗੱਲ ਸੁਣੋ ਤੁਸੀਂ ਆਪਣੇ ਆਪ ਨੂੰ ਬਦਲ ਨਹੀਂ ਸਕਦੇ ਕੀ ਬਦਲਾਂ ਮੈਂ ਹੁਣ ਕੀ ਉੱਤੇ ਲਾਈਟਾਂ ਲਵਾ ਲਵਾਂ ਐਡਾ ਕਮਜ਼ੋਰ ਖੁਸਰਾ ਮਤਲਬ ਤੁਸੀਂ ਕਿਉਂ ਕਮਜ਼ੋਰ ਨਹੀਂ ਸਮਾਰਟਨੈਸ ਏ ਹਜੇ ਤਾਂ ਮੇਰੇ 'ਤੇ ਜੋ ਬਣੇ ਮੋਟਾ ਹੋ ਕੇ ਤਾਂ ਬੰਦਾ ਵੈਸੇ ਹੀ ਬੜਾ ਬੁਰਾ ਲੱਗਦਾ ਆਪਣਾ ਮੂੰਹ ਵੇਖ ਜਾ ਕੇ ਸ਼ੀਸ਼ੇ 'ਚ ਤੁਸੀਂ ਦੱਸ ਜੀ ਆਪਣੇ ਦੇਖਾ ਸਲੀਮ ਅਲਬੇਲ ਸਾਹਿਬ ਕਾ ਸ਼ੋਟ ਮੈਂ ਜੋ ਮੈਂ ਆਪਕੋ ਦਿਖਾਇਆ ਹੈ ਕਿਤਨਾ ਜ਼ਬਰਦਸਤ ਹੈ ਇਹ ਬੜਾ ਇੱਕ ਅੱਛਾ ਫਨਕਾਰ ਹੈ ਜਿਸਨੇ ਗੁਰਬਤ ਸੇ ਆਪਣਾ ਫਿਲਮੀ ਔਰ ਡਰਾਮੇ ਕਾ ਜੋ ਕੈਰੀ ਸ਼ੁਰੂ ਕੀਆ ਥਾ ਔਰ ਆਜ ਅੱਲਾ ਤਾਲਾ ਕੇ ਫਜ਼ਲ ਸੇ ਇਸਕੋ ਬਹੁਤ ਰਹਿਮਤੇ ਹੈ ਔਰ ਬੜਾ ਯੇ ਕਾਮਯਾਬ ਇੱਕ ਐਕਟਰ ਬਣ ਚੁੱਕਾ ਹੈ ਤੋ ਇਨਸ਼ਾ ਤਾਲਾ ਮਿਲੇਂਗੇ ਦੂਸਰੀ ਵੀਡੀਓ ਮੇਂ ਕਿਸੀ ਔਰ ਵਲੋਗ ਮੇਂ ਆਪਕੋ ਇੱਕ ਅੱਛੀ ਸੀ ਮਾਲੂਮਾਤ ਦੇਣੇ ਕੇ ਲੀਏ ਔਰ ਤੋ ਆਪ ਮੇਰਾ ਚੈਨਲ ਕੋ ਸਬਸਕ੍ਰਾਈਬ ਕਰ ਲੇ ਤਾਂ ਕਿ ਆਪਕੋ ਵਧੀਆ ਵਧੀਆ ਜ਼ਬਰਦਸਤ ਸਾਕ ਮੈਂ ਪ੍ਰੰਗ ਦਿਖਾ ਸਕੂੰ ਔਰ ਕਲ ਦਿਖਾ ਸਕੂੰ ਮਿਲੇਂਗੇ